बिस्मिल्लाह रहमान रहीम अस्सलाम वालेकुम साढ़े दुआ साढ़े भैन भरा अल्लाह ताला खुश रखे शाद आबाद रखे। इस दुआ नाल करते हैं अज की वीडियो शुरू करने तो पहले एक छोटी सी गुजारिश कि भैन भरा ने साडा चैनल अस भी सबसक्राइब नहीं किया साडा चैनल अस भी सबसक्राइब करो तो बैल का बटन लाजमी प्रेस करो ताकि साड़ी आने वाली हर वीडियो तुहाडे तक बार वक्त पहुँच जाए। करते हैं अज की वीडियो शुरू कर रहे हैं कुछ इस तरह कि मैं ब्लड की जरूरत सी तो शहद भाई का भी ब्लड ग्रुप उही सी जिहड़ा साडा सीगा सानू चाहिदा सीगा ते इह साडे चाचाजाद भाई आ इन्हां दा ग्रुप भी उही सी जिहड़ा सानू चाहिदा वा ते नाल दो दोस्त साडे होर भी आ साडी फैमिली चों ही उन्हां दा ग्रुप भी उही जिहड़ा मेरी बीवी दा जिहड़ा ग्रुप मैनू चाहिदा सीगा ते इह आए आ हाज़र हो गए आ ते इन्हां दा खून टैसट करवाए आ माशाल्लाह बिलकुल हर तरफ तरह क्लियर आए इन्हां दे टैसट ते इन्हां दा जिहड़ा ब्लड आ उह लग सकदा क्योंकि अज भी पूरी आ डॉक्टर साहब ने दसिया तो जरूरत पै भी सकती है तो नहीं भी पै सकती ठीक है जी। दूसरी गल डॉक्टर साहब ने यह गल दसी है भी जदों जरूरत पई ब्लड उदों कढ़वाना वा उस तो पहले ब्लड नहीं कढ़वाना क्योंकि जरूरत नहीं हैगी दा ना खासता जरूरत पई तो फिर उस तो बाद ब्लड कढ़वाना तो भाई ये साढ़े भाई आए हैं ठीक है बड़ी बड़ी इन्हें मेहरबानी साढ़े को आए हैं क्योंकि खून के रिश्ते ही हमेशा खून के काम आते हैं बाकी जी अपने भरा शेयर करा। ऑपरेशन तो पहले दवाइया वगैरह इस्तेमाल हुई जी साइड से डॉक्टर साहब ने लिखे है साइड से भी साइड की रिपोर्ट मेरे पुत ते हरम रानी असी लैके आए जी नाश्ता अम्मी इत्थे है उजमा भाभी घर चले गए ते नाल लैके आए अपनी नहर दासू तो पानी भर के क्योंकि दस रुपये पानी साढ़े साफ होंगे हमें चलिए भाई को दोवें भैन भरा अपना भाई देखने वास्ते आए हैं पुत उधर तो चलो इधर तो गिर जाओगे आ सीढ़िया उतर ना फिसल जाओगे उधरली साइड चलो रमा चलो उधरली साइड चलिए पुत पौड़ी वाली साइड दी टीवी अपना देख भाई देख आई है अली अपनी मम्मा को आए हैं क्योंकि रात घर ही आए नहीं है राती घर हस्पताल नहीं राती घर ही रहे हैं चलो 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 उत्ते चलो चलो रंबी आई है तो मैर भी आया हो अपने भाई को रम कहें मैं लैना वा काका तो भाई मैर भाई कह रहे मैं लैना काका सुता पिया वो हमने पुत रात में पैदा होया ना सोया ही करूगा जे दिने हों तो फिर रात में जगाया करना सी हम दिने जागया करूगा रात में सोया करूगा रात में जागया करूगा अच्छा हम भाई आ गया जी ये भी अल्लाह काका कर बैग कर दी सी काके नू अल्लाह काका करना अल्लाह नहीं करनी काके नू है पोते हरम रानी भी जी राजी हो गई है भाई अपने बन चलो अल्लाह काका करो हरम हम अल्लाह काका करो अल्लाह काका करो अल्लाह काका करो अल्लाह कर दो चलो अल्लाह कर दो हरम अल्लाह कर दो अल्लाह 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 काका अल्लाह लोदी कर अल्लाह हम तुझे भी कर दो अल्लाह पुत अल्लाह काका अल्लाह काका मुंह ते हाथ नहीं लाना हरम तू मुंह ते हाथ नहीं लाना है वड्डियां दे ग्रुप मारना नहीं हट दी ते फिर छोटा वा
ਚੁੰਡੀ ਵੱਢ ਦਿੰਦੀ, ਘੁੱਟ ਕੇ ਚੁੰਡੀ ਵੱਢਦੀ, ਨੌ ਵੀ ਇਹਦੇ ਕੱਟੀ ਰੱਖੀ ਤੇ ਫਿਰ ਵੀ ਬਹੁਤ ਘੁੱਟ ਕੇ ਚੁੰਡੀ ਵੱਢਦੀ ਹਰ। ਆਮ ਨਾਲ ਨਿਆਣਾ ਵਾ ਤੇ ਫਿਰ ਆਮ ਨਾਲ ਨੌ ਕੱਟੂ ਕੀ ਕਹਿੰਦੇ ਉਹ ਵੀ। ਤੁਸੀਂ ਭੈਣ ਭਾਈ ਬੜੇ ਖੁਸ਼ ਆ। ਬਿੱਠੀ ਲਈ ਨੀ ਯਾਰ ਮਧੂ ਕਾਕੇ ਦੀ, ਬਿੱਠੀ ਲਈ ਨੀ ਬਹੁਤ, ਪਾਰੀ ਕੀਤੀ ਨੀ ਕਾਕੇ ਦੀ, ਪਾਰੀ ਕੀਤੀ ਨੀ ਕਾਕੇ ਦੀ। ਇਹਨੂੰ ਪਾਰੀ ਕਰ ਲਓ ਬਹੁਤ, ਭਾਈ ਦੀ ਪਾਰੀ ਵੀ ਕਰ ਲਓ। ਜੀ ਗੈਸ ਕਰਕੇ ਦੱਸਣਾ ਵਾ, ਸਾਹਮਣੇ ਆ ਬੇਟਾ ਸਾਡਾ ਛੋਟਾ ਬੇਬੀ, ਮੈਰ ਵੀ ਸਾਹਮਣੇ ਆ ਅਤੇ ਹਰਮ ਰਾਣੀ ਵੀ ਸਾਹਮਣੇ ਆ। ਵੀ ਇਹ ਮਾਂਦਰਾ ਕਿਤੇ ਮੈਰ 'ਤੇ ਆ ਜਾਂ ਹਰਮ 'ਤੇ ਆ? ਥੋੜ੍ਹੀ ਦੇਰ ਰੈਸਟ ਕੀਤਾ, ਉੱਠ ਕੇ ਬਿਠਾਇਆ ਸੀ ਉਠਾ ਕੇ, ਅਤੇ ਹੁਣ ਮੈਂ ਲੰਮਾ ਪਾ ਦਿੱਤਾ, ਮੈਂ ਕਿਹਾ ਤੁਸੀਂ ਪੈ ਜਾਓ, ਕਿ ਜ਼ਿਆਦਾ ਬਹਿਣ ਨਾਲ ਪੈਰਾਂ 'ਤੇ ਸੋਜ ਪੈ ਜਾਂਦੀ ਹੈ, ਇਸ ਵਜ੍ਹਾ ਤੋਂ ਹੁਣ ਜਿਹੜਾ ਦੁਬਾਰਾ ਬੈੱਡ ਦੇ ਉੱਤੇ ਪਾ ਦਿੱਤਾ ਵਾ। ਹਰਮ ਰਾਣੀ ਬਾਈ ਆ ਗਿਆ, ਛੋਨਾ ਬਾਈ ਆ, ਬਾਈ ਛੁੱਤਾ ਪਿਆ ਵਾ, ਛੁੱਤਾ ਪਿਆ। ਚਲੋ ਠੀਕ ਆ, ਤੁਸੀਂ ਵਿਆਹੇ ਲੱਗੋਗੇ, ਹਾਂਜੀ ਉਹ ਕਾਕਾ ਕਹਿੰਦਾ ਮੇਰੇ ਸਿਰੇ ਮਟਾਫੀਆਂ ਕੱਢੋ ਤੁਸੀਂ, ਠੀਕ ਹੈ ਨਾ? ਹੁਣ ਮੈਂ ਜਾ ਰਿਹਾ ਜੀ ਬਾਜ਼ਾਰ, ਬਾਜ਼ਾਰੋਂ ਲੈਂਦੇ ਹਾਂ ਦੇਸੀ ਮੁਰਗਾ, ਦੇਸੀ ਮੁਰਗਾ ਲੈ ਕੇ ਉਹਦੀ ਘਰੋਂ ਬਣਵਾ ਕੇ ਲਿਆਉਂਦੇ ਹਾਂ ਜਖਮੀ। ਗੋਸ਼ਤ ਮੁਰਗਾ ਦੇਸੀ ਦਾ ਲੈ ਕੇ ਘਰ ਦੇ ਆਉਂਦੇ ਹਾਂ, ਅਤੇ ਉਸ ਤੋਂ ਬਾਅਦ ਫਿਰ ਘਰ ਵਾਲੇ ਜਿਹੜੇ ਆ ਉਹ ਬਣਾਉਣਗੇ ਜਖਣੀ, ਕਿਉਂਕਿ ਫਿਰ ਜਖਣੀ ਬਣਾ ਕੇ ਅਤੇ ਉਹਦੇ ਵਿੱਚ ਜਿਹੜੀ ਰੋਟੀ ਆ ਉਹ ਸ਼ੋਰਬੇ ਦੇ ਵਿੱਚ ਭੇਜ ਕੇ ਅਤੇ ਉਹ ਦੇਵਾਂਗੇ, ਕਿ ਜਿਹੜਾ ਤਕਲੀਫ ਨਾ ਹੋਵੇ ਪੇਟ ਦੇ ਵਿੱਚ, ਠੀਕ ਹੈ ਜੀ? ਅਤੇ ਬਾਕੀ ਜਿਹੜੀ ਵੀ ਸੁਰਤ ਹਾਲ ਹੋਏਗੀ, ਸਭ ਤੋਂ ਪਹਿਲੇ ਚੱਲਦੇ ਹਾਂ ਬਾਜ਼ਾਰ, ਬਾਜ਼ਾਰੋਂ ਹੋ ਕੇ ਆਉਂਦੇ ਹਾਂ, ਅਤੇ ਫਿਰ ਆਮ ਨਾਲ ਭਾਬੀ ਨੂੰ ਗੋਸ਼ਤ ਦਿੰਦੇ ਹਾਂ। ਆਮ ਨਾਲ ਭਾਬੀ ਮੇਰਾ ਭਾਬੀ ਉਹਨਾਂ ਨੂੰ ਵਾਪਸੀ ਆਉਣਾ ਵਾ, ਕਾਕੇ ਉਹਨਾਂ ਨੂੰ ਦੇਖਣ ਵਾਸਤੇ, ਆਪਣੇ ਉਹਨਾਂ ਦਾ ਭਾਣਜਾ ਵੀ ਆ, ਉਹਨਾਂ ਨੂੰ ਦੇਖਣ ਵਾਸਤੇ ਆਉਣਾ ਵਾ, ਅਤੇ ਨਾਲੇ ਉਹ ਦੇਖ ਲੈਣਗੇ ਆ ਕੇ, ਅਤੇ ਨਾਲੇ ਉਹ ਘਰੋਂ ਜਿਹੜਾ ਦੁਪਹਿਰ ਦਾ ਜਾਂ 10 ਵਜੇ ਤੱਕ ਉਹ ਜਖਣੀ ਜਿਹੜੀ ਮੁਰਗੇ ਦੀ ਬਣਾ ਕੇ ਲੈ ਆਉਣਗੇ। ਇਹ ਲਿਆਈ ਦੇਸੀ ਮੁਰਗਾ ਬਿਲਕੁਲ ਫਰੈਸ਼, ਇਹਨੂੰ ਕਰਵਾਉਂਦੇ ਹਾਂ ਹਲਾਲ, ਹਲਾਲ ਕਰਵਾ ਕੇ ਤਾਂ ਬਣਾਉਂਦੇ ਹਾਂ ਗੋਸ਼ਤ, ਅਤੇ ਗੋਸ਼ਤ ਬਣਾ ਕੇ ਫਿਰ ਲਿਆ ਕੇ ਚੱਲਦੇ ਹਾਂ ਘਰ, ਠੀਕ ਹੈ ਭਾਈ? ਬਣਾ ਦਿਓ ਇਹਨੂੰ ਘਰ ਦੇ ਉੱਤੇ, ਫਿਰ ਡਾਕਟਰ ਸਾਹਿਬ ਨੇ ਖਾਣੇ ਦੇ ਵਿੱਚ ਦੇਸੀ ਮੁਰਗੇ ਦੀ ਜਖਣੀ ਦੱਸੀ ਆ, ਅਤੇ ਇਹ 1.5 ਕਿਲੋ ਦਾ ਮੁਰਗਾ ਬਣਿਆ, ਮੈਂ ਕਿਹਾ ਨਾ ਤੁਸੀਂ ਘਰ ਦਿਓ। ਅੱਛਾ ਜੀ, ਹੋਸਪਿਟਲ ਅਸੀਂ ਆਏ ਹੋਏ ਹਾਂ, ਅਤੇ ਮੇਰੇ ਮਾਮੂ ਵੀ ਆਏ ਆ ਮੁਬਾਰਕ ਦੇਣ ਵਾਸਤੇ ਹੋਸਪਿਟਲ ਹੀ, ਅਤੇ ਨਾਲੇ ਆਸੀਆ ਦਾ ਪਤਾ ਕਰਨ ਵਾਸਤੇ ਆਏ ਆ। ਹੋਰ ਮਾਮੂ ਸੁਣਾਓ, ਕੀ ਹਾਲ ਚਾਲ ਆ? ਠੀਕ ਠਾਕ ਹੈ, ਸ਼ੁਕਰ ਹੈ। ਤੁਸੀਂ ਸੁਣਾਓ ਵੀ ਆਪਰੇਸ਼ਨ ਕਿੱਦਾਂ, ਠੀਕ ਠਾਕ ਹੋ ਗਿਆ? ਹਾਂਜੀ ਠੀਕ ਠਾਕ ਹੋ ਗਿਆ ਆਪਰੇਸ਼ਨ, ਮਾਸ਼ਾਅੱਲਾ। ਹਾਂਜੀ, ਕੋਈ ਕਿਸੇ ਕਿਸਮ ਦੀ ਟੈਨਸ਼ਨ ਨਹੀਂ ਬਣੀ ਹੈਗੀ, ਕੋਈ ਪ੍ਰੋਬਲਮ ਕੋਈ ਮਸਲਾ? ਨਹੀਂ ਜੀ, ਕੋਈ ਪ੍ਰੋਬਲਮ ਕੋਈ ਮਸਲਾ ਨਹੀਂ ਬਣਿਆ ਹੈਗਾ। ਸਹੀ ਹੈ, ਅੱਲਾਹ ਤਾਲਾ ਨੇ ਬਹੁਤ ਲਾਗੇ ਹੋ ਕੇ ਸੁਣੀ ਹੈ। ਹਾਂਜੀ, ਬਹੁਤੀਆਂ ਬਹੁਤੀਆਂ ਮੁਬਾਰਕਾਂ ਹੋਣ। ਖੈਰ ਮੁਬਾਰਕ, ਖੈਰ ਮੁਬਾਰਕ, ਤੁਹਾਨੂੰ ਵੀ ਮੁਬਾਰਕ ਹੋ। ਅੱਲਾਹ ਪਾਕ ਨੇ ਜੋੜੀ ਰਲਾਈ ਆ, ਅੱਲਾਹ ਪਾਕ ਨੇ ਜੋੜੀ ਰਲਾ ਦਿੱਤੀ ਹੈ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਇਸ ਗੱਲ ਦੀ ਕਿ ਅੱਲਾਹ ਪਾਕ ਨੇ ਬਹੁਤ ਕਰਮ ਕੀਤਾ। ਹਾਂਜੀ, ਅੱਲਾਹ ਤਾਲਾ ਨੇ ਬਹੁਤ ਕਰਮ ਕੀਤਾ। ਹਾਂਜੀ, ਇਹ ਸੀ ਸਾਰੇ ਮਾਮੂ ਹੋਣੀ ਜਿਹੜੇ ਸਮਝ ਲਓ ਸਾਡੀ ਅੰਮੀ ਤੋਂ ਛੋਟੇ ਹੀ ਆ, ਇੱਥੇ ਫਤਿਹਪੁਰੀ ਰਹਿੰਦੇ ਆ, ਹੁਣ ਆਏ ਆ। ਤੁਹਾਨੂੰ ਕੋਈ ਟੈਨਸ਼ਨ ਤਾਂ ਕੋਈ ਵੀ ਨਹੀਂ ਬਣੀ ਹੈਗੀ, ਮੁੰਡਿਆਂ ਨੂੰ ਮਾੜੇ ਜਿਹਾ ਫੋਨ ਕੀਤਾ, ਕਿੰਨੇ ਮੁੰਡੇ ਇਕੱਠੇ ਹੋ ਗਏ ਸੀਗੇ ਬਲੱਡ ਵਾਸਤੇ। ਸਹੀ ਹੈ, ਅਤੇ ਬਾਕੀ ਬਲੱਡ ਦੀ ਜ਼ਰੂਰਤ ਤਾਂ ਕੋਈ ਨਹੀਂ ਸੀ ਹੈਗੀ, ਕਿਉਂਕਿ ਆਖਰੀ ਟਾਈਮ ਜਿਹੜਾ ਨਾ ਖਾਣਾ ਪੀਣਾ ਚੰਗਾ, ਫਿਰ ਵੀ ਇੰਤਜ਼ਾਮ ਕੀਤਾ ਚੰਗਾ ਹੁੰਦਾ ਜੇ ਅਚਾਨਕ ਜ਼ਰੂਰਤ ਪੈ ਵੀ ਸਕਦੀ ਹੈ। ਹਾਂਜੀ, ਉਹ ਅੱਜ ਚੈਸਗੜ ਦਾ ਮੁੰਡਾ ਆਇਆ ਸੀਗਾ ਛਾਨੀ, ਉਹਦੇ ਟੈਸਟ ਕਰਵਾਏ ਇੱਥੇ, ਜਿਵੇਂ ਕਿ ਅਸੀਂ ਇੱਕ ਹੀ ਟ੍ਰਿਪ ਚਾਹੀਦੀ, ਅਗਰ ਜ਼ਰੂਰਤ ਪਈ ਤਾਂ ਫਿਰ ਕਢਾਵਾਂਗੇ, ਫਿਰ ਜੇ ਜ਼ਰੂਰਤ ਪੈ ਗਈ ਤਾਂ ਦਸਤੀ ਵੀ ਲਵਾ ਦਿਆਂਗੇ, ਦਸਤੀ ਪਾ ਲਾਂਗੇ, ਲੇਕਿਨ ਉਹ ਜ਼ਰੂਰਤ ਵੀ ਨਹੀਂ ਪਈ ਹੈਗੀ ਮਾਸ਼ਾਅੱਲਾ। ਖੂਨ ਵੈਸੇ ਅੱਜ ਵੀ ਵੈਸੇ ਪੂਰੀ ਸੀਗੀ ਇਹਦੀ, ਸਹੀ ਹੈ।
ਸਰਕਾਰੀ ਵਾਲੇ ਤਾਂ ਭਾਈ ਬਹੁਤ ਸਮਝੋ ਵੀ ਨਾ ਕਲੇਮ ਪਾਉਂਦੇ ਆ। ਹਾਂਜੀ, ਖੂਨ ਕਢਾ ਕੇ ਦੋ ਦੋ ਟ੍ਰਿਪਾਂ ਰੱਖ ਲੈਂਦੇ, ਕਹਿਣਗੇ ਜੀ ਤੁਸੀਂ ਪਹਿਲੇ ਕਢਾ ਕੇ ਰੱਖ ਲੈਂਦੇ ਆ, ਜ਼ਰੂਰ ਪਵੇ ਜਾਂ ਨਾ ਪਵੇ, ਪਹਿਲੇ ਜੀ ਤੁਸੀਂ ਬਲੱਡ ਕਢਾਓ ਤੇ ਉਸ ਤੋਂ ਬਾਅਦ ਆਪਰੇਸ਼ਨ ਸ਼ੁਰੂ ਕਰਾਂਗੇ। ਹਾਂਜੀ, ਆਪਰੇਸ਼ਨ ਕੁਛ ਹੋ ਜਾਂਦਾ ਫਿਰ ਬਾਅਦ 'ਚ ਕਹਿੰਦੇ ਜੀ ਜ਼ਰੂਰਤ ਨਹੀਂ ਪਈ ਉੱਥੇ ਜਮ੍ਹਾਂ ਕਰਾ ਦਿਓ, ਜਮ੍ਹਾਂ ਕਰਾ। ਜਿਹੜੇ ਗਰੀਬ 'ਚ ਕਢਾਇਆ ਹੁੰਦਾ ਜਿਹੜਾ ਨਿਕਲ ਗਿਆ ਵਾਪਸ ਤਾਂ ਨਹੀਂ ਹੋ ਸਕਦਾ, ਵਾਪਸ ਤਾਂ ਨਹੀਂ ਹੋ ਸਕਦਾ ਹੈਗਾ। ਉਹ ਜਿਹੜੇ ਗਰੀਬ 'ਚੋਂ ਲਿਆ ਹੁੰਦਾ ਵਾ ਜਦੋਂ ਲੱਗਦਾ ਨਹੀਂ ਫਿਰ ਉਹਨੂੰ ਜ਼ਿਆਦਾ ਅਫਸੋਸ ਹੁੰਦਾ, ਜ਼ਿਆਦਾ ਅਫਸੋਸ। ਅਤੇ ਜਿਹਨੇ ਕਢਵਾਇਆ ਹੁੰਦਾ ਉਹਨੂੰ ਉਸ ਤੋਂ ਜ਼ਿਆਦਾ ਅਫਸੋਸ ਹੁੰਦਾ ਵੀ ਅਸੀਂ ਇੱਕ ਬੰਦੇ ਦਾ ਅਹਿਸਾਨ ਸਾਡੇ ਬੰਦੇ ਨੇ ਕਿਸੇ ਨੇ ਸਾਡੇ 'ਤੇ ਕੀਤਾ ਕੀਤਾ ਬਿਲਕੁਲ, ਅਤੇ ਇਹ ਸਾਡਾ ਜਿਹੜਾ ਅਹਿਸਾਨ ਆ ਇੱਥੇ ਬਲੱਡ ਲੱਗਿਆ ਵੀ ਨਹੀਂ ਹੈਗਾ ਅਤੇ ਫਿਰ ਵੀ ਜਿਹੜਾ ਜ਼ਾਇਆ ਹੋ ਗਿਆ ਸਾਡਾ। ਹਾਂਜੀ, ਉਹ ਪਤਾ ਨਹੀਂ ਬਾਅਦ 'ਚ ਸਰਕਾਰੀ ਵਾਲੇ ਵੇਚ ਦਿੰਦੇ ਆ ਕਿੱਧਰ ਕਰਦੇ ਕਿੱਧਰ ਨਹੀਂ ਕਰਦੇ, ਉਹ ਬਾਅਦ 'ਚ ਫਿਰ ਕਹਿੰਦੇ ਉਸ ਜਮ੍ਹਾਂ ਕਰਾਇਓ ਜਾ ਕੇ, ਉਹ ਫਿਰ ਲੈਬਾਰਟਰੀ 'ਚ ਜਮ੍ਹਾਂ ਕਰਾਉਣਾ ਪੈਂਦਾ ਜਾ ਕੇ। ਹਾਂਜੀ, ਲਓ ਜੀ ਸਾਡੇ ਮਾਮੂ ਹੋਣੀ ਸੀਗੇ, ਮਾਮਾ ਵਿੱਚ ਹੀ ਗੱਪ ਸ਼ੱਪ ਲੱਗੀ ਆ ਕਿ ਇੱਥੇ ਜ਼ਿਆਦਾਤਰ ਆਪਣਾ ਏ ਸੀ ਕਮਰਾ ਲਿਆ ਹੋਇਆ ਵਾ, ਕੋਈ ਟੈਨਸ਼ਨ ਨਹੀਂ ਹੈਗੀ, ਅਤੇ ਕਮਰੇ ਵਿੱਚ ਇੱਕ ਪੱਖਾ ਲੱਗਾ ਹੋਇਆ, ਗਲਾਸ ਲੱਗਾ ਹੋਇਆ, ਬਲਬ ਇੱਕ ਲੱਗਾ ਹੋਇਆ ਵਾ, ਅਤੇ ਸਰਦੀ ਦਾ ਹੀ ਮੌਸਮ ਆ, ਪੱਖਾ ਬੰਦ ਕੀਤਾ ਹੋਇਆ ਸੀ, ਦੇਖ ਸਕਦੇ ਹੋ ਪੱਖਾ ਲੱਗਾ ਹੋਇਆ, ਪੱਖਾ ਬੰਦ ਆ ਤਾਂ ਫਿਰ ਵੀ ਜਿਹੜਾ ਨਾ ਸਾਨੂੰ ਸਰਦੀ ਮਹਿਸੂਸ ਹੁੰਦੀ ਹੈ ਕਿਉਂਕਿ ਸਾਡੇ ਤਹਿਖਾਨੇ ਵਿੱਚ ਆ ਅਸੀਂ। ਦੂਸਰੀ ਸਾਈਡ 'ਤੇ ਜੀ ਇੱਧਰ ਇਹ ਬਜ਼ੁਰਗ ਪਏ ਹੋਏ ਆ, ਇਹਨਾਂ ਦਾ ਵੀ ਲੱਤ ਦਾ ਆਪਰੇਸ਼ਨ ਹੋਇਆ ਵਾ, ਇਹਨਾਂ ਦੇ ਵਿਚਾਰਿਆਂ ਦੇ ਇਸ ਡਾਕਟਰ ਸਾਹਿਬ ਨੇ ਆਪਰੇਸ਼ਨ ਕੀਤਾ ਵਾ। ਬਾਬਾ ਜੀ ਕਿੱਦਾਂ ਹੁਣ ਠੀਕ ਹੈ ਤੁਹਾਡਾ ਆਪਰੇਸ਼ਨ? ਚਲੋ ਡਾਕਟਰ ਸਾਹਿਬ ਅੱਛਾ ਤਾਵਨ ਕਰ ਰਿਹਾ ਨਾ, ਡਾਕਟਰ ਸਾਹਿਬ ਹੈ ਜੀ ਬਹੁਤ ਅੱਛੇ ਆ, ਸਾਰੇ ਭੈਣ ਭਰਾ ਸਾਡੇ ਇਸ ਬਜ਼ੁਰਗ ਵਾਸਤੇ ਦੁਆ ਕਰਨ ਕਰ ਤਾਲਾ ਇਹਨਾਂ ਨੂੰ ਜਲਦੀ ਜਲਦੀ ਸਿਹਤ ਦੇਵੇ, ਸਾਰੇ ਸਾਡੇ ਦੇਖਣ ਵਾਲੇ ਭੈਣ ਭਰਾ ਇਸ ਇਹਨਾਂ ਵਾਸਤੇ ਵੀ ਖੁਸ਼ੀ ਦੁਆ ਕਰਨ ਕਿ ਇਹ ਬਜ਼ੁਰਗ ਵੀ ਜਿਹੜੇ ਆ ਕਿ ਬਜ਼ੁਰਗਾਂ ਨਾਲ ਹੀ ਰੌਣਕਾਂ ਹੁੰਦੀਆਂ ਵਾ ਘਰਾਂ ਦੇ ਵਿੱਚ, ਅੱਲਾਹ ਤਾਲਾ ਇਹਨਾਂ ਨੂੰ ਜਲਦੀ ਠੀਕ ਕਰਕੇ ਅਤੇ ਆਪਣੇ ਘਰ ਪਹੁੰਚਾਵੇ। ਇਹ ਜੀ ਬਜ਼ੁਰਗ ਸੀਗੇ ਹਸਪਤਾਲ ਦੇ ਵਿੱਚ, ਅਤੇ ਅਸੀਂ ਕਿਹਾ ਵੀ ਇਹਨਾਂ ਦੇ ਵੀ ਇਜਾਜ਼ਤ ਕਰਦੇ ਹਾਂ ਕਿਉਂਕਿ ਮਰੀਜ਼ਾਂ ਦਾ ਹਾਲ ਅਹਿਵਾਲ ਵੰਡਣਾ ਸਵਾਬ ਦਾ ਕੰਮ ਆ। ਇਹਨਾਂ ਦੇ ਬਾਬੇ ਉਹਨਾਂ ਦੇ ਗਿੱਟਿਆਂ ਦਾ ਆਪਰੇਸ਼ਨ ਹੋਇਆ ਅਤੇ ਇਸੇ ਡਾਕਟਰ ਸਾਹਿਬ ਨੇ ਕੀਤਾ ਆਪਰੇਸ਼ਨ, ਜਿਹਨਾਂ ਨੇ ਸਾਡਾ ਆਪਰੇਸ਼ਨ ਕੀਤਾ, ਮਾਸ਼ਾਅੱਲਾ ਬਹੁਤ ਸਮਝਦਾਰ ਡਾਕਟਰ ਸਾਹਿਬ ਨੇ। ਬਾਬਾ ਜੀ ਕਿੱਦਾਂ ਠੀਕ ਹੋ ਗਿਆ ਆਪਰੇਸ਼ਨ ਮਾਸ਼ਾਅੱਲਾ ਤੁਹਾਡਾ ਵੀ? ਚਲੋ ਜੀ ਸਾਰੇ ਭੈਣ ਭਰਾ ਸਾਡੇ ਇਸ ਬਜ਼ੁਰਗ ਵਾਸਤੇ ਉਹ ਦੁਆ ਕਰਨ ਕਿ ਅੱਲਾਹ ਤਾਲਾ ਇਹਨਾਂ ਨੂੰ ਜਲਦੀ ਜਲਦੀ ਸਿਹਤ ਦੇਵੇ।